और अगली मेरा भी गल बैक ते साडा वीर बूटा अमरियड लंडिया रोडिया वाला सुखराज सिंह मेरे नाल माइक दे उते बोलियां पवेगा। रोडिया वाला सुखराज बिट्टू जी माइक सुखराज नूं दे दिओ। आ जी जी आओ मेरा भी सुखराज रोडे वे मैं चादर कट दी नी विच पावां वेला मेरे पिंड दे स्टेशन ते ना रुकदियां रेला मैं कह के बावण नूं रेला रकवावां मेरा धर्मी बावल नी देसा ना राजा। वाकई कहिंदे ने कलियां दा बेताज बादशाह सी कुलदीप मानक और कुलदीप मानक दी जिवें कली मशहूर ओवें पंजाबियां दी कबड्डी मशहूर। आ देखो जज रण सिंह वाले दी धरती इह कोटकपुरे दे एरिए दा खिडारी कबड्डी दे मैदान दा सुपर है। एक पासे रण सिंह वाले दी धरती दा जज कबड्डी दा पॉइंट लैके भजदा होया ते माइक ते होवेगा रोडियां दा सुखराज। इधर कहिंदे अगली कबड्डी पाउण दे लई घोलिया पिंड है ते गुरविंदर सिंह ने ट्राई कीती सी। आ कहिंदे भोलू आ घोलिए वाला लो कहिंदे भोलू घोलिए वाला कबड्डी पा रहा है मुंडा 70 किलो दे विच 75 किलो दे विच ऐन सिरे दीआं कबड्डियां पाउंदा। लो घोलिए वाले भोलू दी कबड्डी पै रही है ते सेनवरा दे हैप्पी दे नाल मुकाबला हो गया। लो मुंडा तेज है शार्प है आओ देखो हत्थां चों निकल गया एक जानदार पॉइंट। कहिंदे भोलू ने अपनी टीम दे लई जोड़ दित्ता। अगली कबड्डी गुरजीत सिंह टीनू रोडिया वाला पाउण दे लई तैयार पर तैयार है। कोई गल नहीं अंकल जी बहुत सत्कार दे योग है तुहाडी हैलो साडे लई सोने ते सुहाग है तुहाडा धन्नवाद है। कबड्डी 365.com दे जरिए जिन्ने भी खेड प्रमोटर जिन्ने भी दर्शक वीर जिन्ने भी इस कबड्डी नूं प्यार करन वाले जुड़े ने सारिआं दा धन्नवाद है। जसविंदर आसा बुट्टर वल्लों जिवें कहा सी वी टीनू नंबरदार परिवार दा है। रोडियां दी धरती 20वीं सदी दे महान जरनैल संत जरनैल सिंह जी खालसा भिंडरांवाला दे जद्दी पिंड दा खिडारी कबड्डी पाउण दे लई मैदान दे विच उधर घोलिए वाले दी ट्राई पर आ देखो बड़ा सख्ता कांटेदार मुकाबले दे विचों जफ्फा कै कदमा ला दिता। दसी का सुखराज साहब कीने किस टाइम ते ला दिता ये है रवि साहोके वाला जिथों दे बाबू राजबली दा नाम पूरी दुनिया दे विच मकबूल है। उस नौजवान ने सिरे दा जफ्फा लाया इधर राऊ के पिंड दा बेअंत सिंह नाम है। आ मुंडा भी कहिंदे कनेडा दे ग्राउंडां दे विच खेडिया राऊ के वाला बेअंत। लाओ देखो बोर सिंह दे नाल मुकाबला हो गया ऐन पासे जिवें कहिंदे ने 3 जुलाई 2010 नूं इस नौजवान नूं $2100 दे नाल कनेडा दे कैलगरी दे विच मान सम्मान कीता इहदे पिंड वाले ने क्योंकि पहली बार कनेडा दे विच गया सी। राउकिया वाला बेअंत ते लंडिया वाला बोर सिंह कबड्डी दे मैदान दे सुपर खिडारी और लंडिया वाले बोर सिंह दा जफ्फा सोने ते सुहागे वाला है। जिवें अमर सिंह चमकीले ने गाया सी कि कहिंदे ने सियाणे जफ्फा माड़ा अन्ने दा जट नाल रौला लोको बट बन्ने दा बुरा है विछोड़ा चमकीले भाई दा सज्जणा दे नाल धोखा नहीं कमाई दा सोहणिया दे नाल धोखा नहीं कमाई दा। इधर कहिंदे जज रण सिंह वाले दा कबड्डी पा रिहा चार जासी है एक कनी ते सरावां दा बाजा। आ देखो साहोके दा रवि के साहोके दे मुंडियां दा ढोल कंदारे खड़ के नंबर नहीं देना लैणा लै जा अड़के ते टक्कर शेरां दी है। पॉइंट कहिंदे जज रण सिंह वाले दा अपनी टीम दे लई जोड़दा होया। इधर भोलू घोलिए वाला कबड्डी पाउण दे लई फिर तैयार बर तैयार है। उधर दे पासे धन्नवाद करांगे बिट्टू होरां दा कोट सुखीए दा धर्मा कलेर बूटा उमरिया ने पिंड दा अर्श उमरिया ने पिंड दा सारे बुलारियां दा। इधरले पासे घोलिए वाले भोलू दा बद्दोवाल दे कबड्डी कप ते जदों पहली वार नैणो गड्डी रखी ना और आ नैणो जेतू बनिया 2010 दे विच लंडिया वाला जंटा नैणो दा जेतू है। बद्दोवाल दे कबड्डी कप ते पहली वार नैणो रखी सी जदों ने जित के दुनिया दे विच अपना नाम दी वड्डी हाजरी दर्ज करवा दित्ती। अंक जिहड़ा जंटे दे खाते है। उधरले पासे नंबरदार परिवार दा जिवें कहिंदे ने टीनू टीनू पहला खेडिया नॉर्थ ऑफ इंडिया कबड्डी फेडरेशन दे बैनर दे थले अज कल दी चर्चा हुंदी है पंजाब दे कबड्डी कपां दे उत्ते। उधरले पासे मेजर बरार जी दे होरां दे नगर दे इलाके दे जिवें कहिंदे ने मेजर पलोर जी उहदे इलाके दे सारे दर्शक वीर
अज इस मैदान नूं सहीदा करन दे लई पुजे होए ने सारियां दा धन्नवाद। पर इधरले पासे दा शरामा पिंड है, शरामा दी धरती दा बाजा करदा होया ओ बल्ले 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 हंदियां दे लागे टकरा। लाओ देखो टीनू रोडियां वाला एक जानदार पॉइंट इस गभरू ने अपनी टीम दे लई जोड़ दित्ता है। राऊ कहदा बेअंत सिंह कबड्डी पा रहा है, उधर लंडियां दे चार जाफी है, एक कनी ते जंट है नाल हैप्पी आ सेलबरी वाला, विचकार कहंदे नौजवान बोर्ड है ते दूजी कनी कहंदे छोटा बोर्ड है। लाओ चार जाफी ਦੇ ਉੱਪਰ ਬੰਦ ਬੋਲਿਆ ਹੋਇਆ ਧਾਵਾ, ਆਓ ਜੰਟੇ ਦੀ ਹਿੱਕ ਦੇ ਵਿੱਚ ਟੱਚ ਕੀਤਾ ਤੇ ਪੁਆਇੰਟ ਰਾਉਕੇ ਦੇ ਬੇਅੰਤ ਸਿੰਘ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਰਣ ਸਿੰਘ ਵਾਲੇ ਦਾ ਜੱਜ ਫਿਰ ਕਬੱਡੀ ਪਾ ਰਿਹਾ ਹੈ। ਲੈ ਵੀ ਆਸਾ ਪੁੱਟਰ ਵਾਲਾ ਕਰ ਗੱਲ ਇਸ ਨੌਜਵਾਨ ਦੀ। ਵਾਕਈ ਕਹਿੰਦੇ ਨੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਰਣ ਸਿੰਘ ਵਾਲਾ ਨੇ ਪਹਿਲੀ ਵਾਰ ਮੈਚ ਕਰਵਾਇਆ, ਉਹਦੇ ਉੱਤੇ ਆਲੇ ਦਰਜੇ ਦੀਆਂ ਕਬੱਡੀਆਂ ਪਾਈਆਂ ਸੀ ਰਣ ਸਿੰਘ ਵਾਲੇ ਦੇ ਵਿੱਚ। ਉਸ ਤੋਂ ਬਾਅਦ ਜੱਜ ਦਾ ਨਾਂ ਚਮਕਦੇ ਸਤਾਰਿਆਂ ਦੇ ਵਿੱਚ ਆ ਗਿਆ। ਅੱਜ ਜੱਜ ਹਰ ਇੱਕ ਬੱਚੇ ਬਜ਼ੁਰਗ ਦੀ ਜ਼ੁਬਾਨ ਤੇ ਹੈ, ਕਿਉਂਕਿ ਫਕਰ ਸੁਭਾਅ ਦਾ ਜੱਜ ਬੜਾ ਫੁਰਤੀਲਾ ਜੀ ਖੇਡਦਾ ਕਬੱਡੀ, ਇਹ ਨਾਗ ਜ਼ਹਿਰੀਲਾ ਜੀ। ਉਧਰ ਕਹਿੰਦੇ ਘੋਲੀਏ ਵਾਲਾ ਗੁਰਵਿੰਦਰ ਹੈ ਕਿ ਫੜ ਲੈ ਜਦ ਪੱਟ ਘੋਲੀਆ ਕਹਿੰਦੇ ਫਿਰ ਛੱਡਦਾ ਨਹੀਂ, ਫੜ ਲੈ ਜਦ ਲੱਤ ਘੋਲੀਆ ਕਹਿੰਦੇ ਫਿਰ ਛੱਡਦਾ ਨਹੀਂ। ਵਾਕਈ ਗੁਰਵਿੰਦਰ ਵਾਕਈ ਗੇਜੇ ਵਰਗਿਆਂ ਦਾ ਕਹਿੰਦੇ ਨੇ ਵੀ ਬੱਲਾ ਸਵਾਦ ਵਾਲੀ ਗੱਲ ਹੈ। ਉਧਰ ਗੇਜਾ ਵੀਰ ਇਹਦਾ ਵੀ ਧੰਨਵਾਦ ਹੈ ਇਸ ਮੈਦਾਨ ਦੇ ਵਿੱਚ ਕੋਟ ਸੁੱਕੇ ਵਾਲੇ ਦਾ। ਨਾਲ ਜਿਵੇਂ ਕਹਿੰਦੇ ਨੇ ਕਾਲਾ ਜੀਤਾ ਬਿੱਟੂ ਬਿੱਟੂ ਜੀਵਨ ਮਾਣੂਕੇ ਵਾਲੇ ਦੇ ਨਾਲ ਭਰਾਵਾਂ ਵਾਲਾ ਪਿਆਰ ਰੱਖਦਾ ਹੈ, ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਚਰਨਜੀਤ ਫੌਜੀ ਜੁੰਡੀ ਦਾ ਯਾਰ ਹੈ ਜਿਹਦੀਆਂ ਯਾਰੀਆਂ ਦੇ ਲਈ ਪੁੱਜੇ, ਔਰ ਉਧਰਲੇ ਪਾਸੇ ਅੰਗਰੇਜ਼ ਸਿੰਘ ਵਰਗੇ ਸਾਡੇ ਪ੍ਰਧਾਨ ਸਾਹਿਬ ਹੋਰੀ ਸਾਰਿਆਂ ਦਾ ਧੰਨਵਾਦ। ਪਰ ਇਧਰਲੇ ਪਾਸੇ ਦੇਖੋ ਲੰਡਿਆਂ ਵਾਲੇ ਬੋਰਡ, ਲੰਡਿਆਂ ਵਾਲੇ ਗੁਰਜੰਟ ਸਿੰਘ ਉੱਪਰ ਦੀ ਟੱਪ ਕੇ ਇੱਕ ਪੁਆਇੰਟ ਪ੍ਰਾਪਤ ਕੀਤਾ। ਕਿਹਨੇ? ਰਾਉਕਿਆਂ ਦੀ ਧਰਤੀ ਦਾ ਬੇਅੰਤ ਸਿੰਘ ਹੈ ਕੁੰਡੀ, ਇਹ ਪੁਆਇੰਟ ਆਪਣੀ ਟੀਮ ਦੇ ਖਾਤੇ ਜੁੜ ਗਿਆ। ਨਵਜੋਤ ਸਵਾਦ ਵਾਲਾ ਪੁਆਇੰਟ ਕਿਹਦਰ ਕਹਿੰਦੇ ਗੁਰਜੀਤ ਸਿੰਘ ਟੀਨੂ ਇਧਰ ਕਹਿੰਦੇ ਟੀਨੂ ਕਬੱਡੀ ਪਾ ਰਿਹਾ ਕਿ ਸੰਤ ਜਰਨੈਲ ਸਿੰਘ ਜੀ ਆ ਜਾ ਦੁਨੀਆ ਤੇ ਫੇਰ ਇੱਕ ਵਾਰਾ, ਤੇਰੇ ਜਿਹਾ ਸੰਤ ਕੋਈ ਨਾ, ਉਂਝ ਸੰਤ ਇੱਥੇ ਲੱਖਾਂ ਤੇ ਹਜ਼ਾਰਾਂ, ਜੇ ਅੱਜ ਜਿਉਂਦਾ ਹੁੰਦਾ ਤੂੰ ਮੁੰਡੇ ਸਿੱਖਾਂ ਦੇ ਨਾ ਕੇਸ ਕਟਾਉਂਦੇ, ਕੋਈ ਨਾ ਇੱਥੇ ਨਸ਼ਾ ਕਰਦਾ, ਲੋਕੀ ਵਿਆਹਾਂ 'ਚ ਸ਼ਰਾਬ ਨਾ ਚਲਾਉਂਦੇ। ਉਧਰ ਕਹਿੰਦੇ ਸਾਹੋ ਕਹਿੰਦਾ ਰਵੀ ਐਨ ਸਿਰੇ ਦਾ ਜਫਾ ਲਾਉਂਦਾ ਹੋਇਆ, ਤੇ ਪੁਆਇੰਟ ਘੋਲੀਏ ਦੀ ਟੀਮ ਦਾ। ਅਗਲੀ ਕਬੱਡੀ ਪਾਉਣ ਦੇ ਲਈ ਦੇਖਾਂਗੇ ਕਿਹੜਾ ਨੌਜਵਾਨ ਅੱਗੇ ਵਧੇਗਾ। ਲਓ ਰਾਉਕੇ ਦਾ ਬੇਅੰਤ ਕਬੱਡੀ ਪਾਉਣ ਦੇ ਲਈ ਤਿਆਰ ਹੈ। 17 ਤੇ 18 ਤਰੀਕ ਕਹਿੰਦੇ ਬੂਈਆਂ ਵਾਲੇ ਦੇ ਖੇਡ ਮੇਲੇ ਦੀ ਹੈ, 17 ਤੇ 18, 19 ਤੇ 20 ਤਰੀਕ ਫਰੀਦਕੋਟ ਦੇ ਵਿੱਚ ਗੋਲਡ ਕਬੱਡੀ ਕੱਪ ਹੋਵੇਗਾ। ਇੱਧਰ ਕਹਿੰਦੇ ਰਾਉਕੇ ਦਾ ਬੇਅੰਤ ਕਬੱਡੀ ਪਾ ਰਿਹਾ, ਲਓ ਹੈਪੀ ਨੌਜਵਾਨ ਦੇ ਨਾਲ ਟੱਕਰ ਹੈ। ਲਓ ਦੇਖੋ ਸੇਲਬਰੇ ਵਾਲਾ, ਪਰ ਮੁੰਡਾ ਕਹਿੰਦੇ ਬੜਾ ਤੇਜ਼ ਹੈ, ਹੱਥਾਂ ਚੋਂ ਨਿਕਲ ਗਿਆ, ਇੱਕ ਜਾਨਦਾਰ ਪੁਆਇੰਟ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਇੱਧਰ ਜੱਜ ਰਣ ਸਿੰਘ ਵਾਲੇ ਦਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਹੈ। ਐਵੀ ਪੁੱਟਰ ਵਾਲਿਆ ਕਰ ਗੱਲ ਇਸ ਨੌਜਵਾਨ ਦੀ। ਉਧਰਲੇ ਪਾਸੇ ਕੋਟਕਪੂਰੇ ਦਾ ਏਰੀਆ ਜਿਵੇਂ ਮਸ਼ਹੂਰ ਕੀਤਾ ਸਰਾਵਾਂ ਦੇ ਸੁਖਬੀਰ ਨੇ, ਮਸ਼ਹੂਰ ਕੀਤਾ ਸੇਵਕ ਨੇ, ਮਸ਼ਹੂਰ ਕੀਤਾ ਇੰਦਰ ਵਰਗਿਆਂ ਨੇ ਪਹਿਲੀ ਵਾਰ। ਇੱਧਰਲੇ ਪਾਸੇ ਮੈਂ ਦੇਖਾਂ ਉਸ ਏਰੀਏ ਦਾ ਖਿਡਾਰੀ, ਕਾਉਡੀ ਦੇ ਮੈਦਾਨ ਦਾ ਸੁਪਰ, ਸਰਾਵਾਂ ਵਾਲੇ ਬਾਜੇ ਦੇ ਨਾਲ ਚਪਟਾ, ਇੱਕ ਪਾਸੇ ਰਣ ਸਿੰਘ ਵਾਲੇ ਦਾ ਜੱਜ ਤੇ ਦੂਜੇ ਪਾਸੇ ਸਰਾਵਾਂ ਵਾਲਾ ਬੜਾ ਫੁਰਤੀਲਾ ਬਾਜੇ ਨੇ ਜੱਫਾ ਲਾ ਕੇ ਅੰਕ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ। ਸਵਾਦ ਆ ਗਿਆ ਕਿ ਆਉਂਦਾ ਹੈ ਸਵਾਦ ਪੰਜਾਬੀਆਂ ਨੂੰ ਕਾਉਡੀ ਦੇਖ ਕੇ, ਰੇਡਰ ਜਦੋਂ ਰੇਡ ਪਾਉਂਦੇ ਮੱਥਾ ਟੇਕ ਕੇ ਲੱਗ ਜਾਂਦਾ ਸੋਹਣਾ ਜਿਹਾ ਜੱਫਾ ਤਾਂ ਦੁਨੀਆ ਪੈਂਦੀ ਨੱਚ। ਮਿੱਤਰੋ ਕਾਉਡੀ ਖੇਡ ਹੈ ਪੰਜਾਬੀਆਂ ਦੀ ਮਾਂ, 16 ਨੇ ਸੱਚ ਮਿੱਤਰੋ, ਕਾਉਡੀ ਖੇਡ ਹੈ ਪੰਜਾਬੀਆਂ ਦੀ ਮਾਂ, 16 ਨੇ ਸੱਚ ਮਿੱਤਰੋ। ਰਾਉਕਿਆਂ ਦੀ ਧਰਤੀ ਬੇਅੰਤ ਸਿੰਘ ਨਾਮ ਕਾਉਡੀ ਦਾ ਸੁਪਰ ਹੈ, ਭਾਵੇਂ ਕੱਦ ਛੋਟਾ ਪਰ ਗੁਣ ਵੱਡੇ ਨੇ, ਲੰਡਿਆਂ ਵਾਲੇ ਬਿੱਕਰ ਵਰਗੇ, ਲੰਡਿਆਂ ਵਾਲੇ ਪੂਰਨ ਵਰਗੇ, ਲੰਡਿਆਂ ਵਾਲੇ ਤਾਰ ਵਰਗੇ। ਔਰ ਆਹ ਦੇਖੋ ਲੰਡਿਆਂ ਵਾਲਾ ਬੋਰਡ ਸਿੰਘ ਦਾ ਸਾਥੀ ਨਹੀਂ ਫੜ ਸਕਿਆ, ਪੁਆਇੰਟ ਧਾਵੀ ਦੇ ਖਾਤੇ ਤੇ ਮਾਈਕ ਤੇ ਯਾਰ ਰੋਡਿਆਂ ਵਾਲਾ। ਕਹਿੰਦੇ ਤਰਜੀਤ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਹੈ। ਕੇਸਾਂ ਧਾਰੀਆ ਸਿੱਖੀ ਸਰੂਪ ਦੇ ਵਿੱਚ ਹੈ ਕਿ ਖਿੱਚ ਕੇ ਤੇ ਬਾਗਾਂ ਨੂੰ ਤੋਰਿਆ ਅਜੀਤ ਸਿੰਘ ਨੇ ਘੋੜਾ, ਵਸਦੀ ਰਹੇ ਆਨੰਦਪੁਰੀ ਤੁਰਪੇ ਦੇ ਕੇ ਮਨ ਨੂੰ ਮੋੜਾ, ਅਸੀਂ ਵੇਖਣ ਆਉਣਾ ਨੀ ਇਹ ਹੈ ਅੰਤਮ ਬਚਨ ਹਮਾਰਾ, ਸਰਸਾ ਤੇ ਵਿਛੜ ਗਿਆ ਸੀ ਪਰਿਵਾਰ ਗੁਰੂ ਦਾ ਸਾਰਾ, ਸਰਸਾ ਤੇ ਵਿਛੜ ਗਿਆ ਸੀ ਪਰਿਵਾਰ ਗੁਰੂ ਦਾ ਸਾਰਾ। ਬਾਬੇ ਫੁੱਲੂ ਦਾ ਪੋਤਰਾ ਬੇਅੰਤ ਮਾਇਆ ਟੂਰਨਾਮੈਂਟ ਕਮੇਟੀ ਨੂੰ ਭੇਜਦਾ, ਮਹਾਰਾਜ ਚੜ੍ਹਨੀ ਕਲਾ ਕਰੇ ਤੇ ਹਾਰ ਮਦਾਰ ਹਲੇ ਹਲੇ ਹਲੇ। ਘੋਲੀਏ ਦੀ ਟੀਮ ਜੇਤੂ ਰਹੀ ਹੈ ਜੀ, ਨੋਟ ਕਰਿਓ ਘੋਲੀਆ। ਜੋਤ ਮੌੜ ਤੇ ਰਮਣਾ ਯੂਐਸਏ, ਉਹਨਾਂ ਦਾ ਫੁੱਫੜ ਜੀ ਆ ਗੁੱਗੂ ਗਿੱਲ, ਪੰਜਾਬੀ ਮੂਵੀਆਂ ਦਾ ਸਟਾਰ। ਔਰ ਕਹਿੰਦੇ ਨੇ ਵੀ ਅਗਲੇ ਕੱਪ ਦੇ ਉੱਤੇ ਉਹਨੂੰ ਬੁਲਾ ਕੇ ਮਾਨ ਸਨਮਾਨ ਕਰਾਂਗੇ, ਔਰ ਰਮਣਾ ਯੂਐਸਏ ਤੇ ਨਾਲ ਜੋਤ ਮੌੜ। ਪਰ ਇਧਰਲੇ ਪਾਸੇ ਸੁਖਰਾਜ ਜੀ, ਦੱਸ ਕੇ ਇਹਦੀ ਟੀਮ ਦੇ ਕਿੰਨੇ ਪੁਆਇੰਟ ਹੈ? ਲੰਡਿਆਂ ਦੇ ਪੁਆਇੰਟ ਆ ਜੀ 5 ਤੇ ਘੋਲੀਏ ਦੇ 10.5 ਪੁਆਇੰਟ ਹੈ, ਘੋਲੀਏ ਦੀ ਟੀਮ ਜੇਤੂ ਰਹੀ ਹੈ। ਜਿਹੜੀ ਟੀਮ ਛਿਪਦੇ ਵਾਲੇ ਪਾਸੇ ਖੇਡਦੀ ਸੀ, ਜਿਹੜੀ ਟੀਮ ਫਰੀਦਕੋਟ ਵਾਲੇ ਪਾਸੇ ਖੇਡਦੀ ਸੀ, ਇਹ ਟੀਮ ਜੇਤੂ ਹੈ ਇਸ ਮੈਚ ਦੇ ਵਿੱਚ। ਉਧਰਲੇ ਪਾਸੇ ਪਾਣੀ ਵਾਲੇ ਬਾਬੇ ਨੇ ਪਾਣੀ ਪਿਆ ਦਿੱਤਾ,
ਕਹਿੰਦਾ ਰੁਮਾਲ ਵਾਲਾ ਜਾਲ ਟੱਪ ਕੇ ਆ ਗਿਆ ਪਰ ਆ ਦੇਖੋ ਕਬੱਡੀ ਦੇ ਵਿੱਚ ਸਵਾਦ ਵਾਲੀ ਗੱਲ ਪਾਣੀ ਵਾਲਾ ਪਾਣੀ ਪਿਆਈ ਜਾਂਦਾ ਕੋਈ ਦਰਸ਼ਕ ਬੈਠਾ ਮੂੰਗਫਲੀ ਚੱਬੀ ਜਾਂਦਾ ਕੋਈ ਪਕੌੜੇ ਤੇ ਕੋਈ ਆਹ ਦੇਖੋ ਕਬੱਡੀ ਦਾ ਸਵਾਦ ਲਈ ਥਾਂਦੇ ਵਾਲੇ ਦਾ ਕਿਹਦੇ ਨਾਲ ਮੈਚ ਫਸੇਗਾ ਸੁਖਰਾਜ ਦੱਸੇਗਾ ਸੈਮੀ ਫਾਈਨਲ ਮੈਚਾਂ ਦੀਆਂ ਜਿਹੜੀਆਂ ਟਾਈਆਂ ਕੱਢੀਆਂ ਜਾ ਰਹੀਆਂ ਨੇ ਬਿਲਕੁਲ ਤੁਹਾਡੇ ਸਾਹਮਣੇ ਵਾਹ ਉਧਰਲੇ ਪਾਸੇ ਚੱਕ ਦਿੱਤੀਆਂ ਪਰਚੀਆਂ ਵਾਹ ਮਾਰ ਦਿਓ ਤਾੜੀਆਂ ਬਾਬੇ ਦੇ ਨਾਂ ਦੀਆਂ ਜੀ ਨੇ ਬੋਲਿਆ ਸੀ ਹੁਣੇ ਵੀ ਪੰਜ ਰੋਜ਼ਾ ਕਰ ਦੇਣਾ ਪੂਰਨ ਫਕਰ ਫਕੀਰਾਂ ਦੀ ਧਰਤੀ ਹੈ ਉਧਰ ਜਿਹੜੀਆਂ ਟਾਈਆਂ ਹਾਂਜੀ ਜਿਹੜੀਆਂ ਟਾਈਆਂ ਨਿਕਲੀਆਂ ਪਹਿਲਾ ਸੈਮੀ ਫਾਈਨਲ ਮੈਚ ਐਨ ਸਿਰੇ ਦਾ ਪਹਿਲਾ ਸੈਮੀ ਫਾਈਨਲ ਮੈਚ ਪੰਜ ਗਰਾਈ ਤੇ ਕੋਟ ਸੁਖੀ ਇੱਕ ਤਾੜੀ ਮਾਰਦੇ ਜੇ ਮੈਚ ਤਕੜਾ ਹੋਊ ਤਾਂ ਐਨ ਸਿਰੇ ਦਾ ਮੈਚ ਹੈ ਕੋਟ ਸੁਖੀ ਤੇ ਪੰਜ ਗਰੇ ਘੋਲੀਏ ਦੇ ਉਧਰਲੇ ਪਾਸੇ ਜਿਵੇਂ ਕਹਿੰਦੇ ਨੇ ਆ ਮੈਚ ਇੱਕ ਪਾਸੇ ਜੈਤੋ ਕੇ ਮੱਤਾ ਮੱਤਾ ਮੱਤੇ ਦੇ ਪੱਪੂ ਵਰਗੇ ਮੱਤੇ ਦੇ ਕਾਲੇ ਵਰਗੇ ਰਮਣੇ ਵਰਗੇ ਅਮਨ ਵਰਗੇ ਔਰ ਇਧਰਲੇ ਪਾਸੇ ਦਾ ਜੈਤੋ ਪਿੰਡਾ ਹੈ ਕਿ ਤੇਰੀ ਦੀਦ ਵਾਜੋ ਅੱਖੀਆਂ ਤੇ ਹਾਈਆਂ ਰਾਂਝਿਆ ਓਏ ਸਾਥੋਂ ਝੱਲੀਆਂ ਨਾ ਜਾਂਦੀਆਂ ਜਦਾਈਆਂ ਰਾਂਝਿਆ ਓਏ ਸਤਿੰਦਰ ਦੀਆਂ ਆਵਾਜ਼ ਦੇ ਵਿੱਚ ਗਾਇਆ ਦੀਪਕ ਜਤੋਈ ਦਾ ਇਹ ਲਾਈਨਾਂ ਦੀਪਕ ਜਤੋਈ ਦੀਆਂ ਲਾਈਨਾਂ ਮੇਰੇ ਵੀਰੋ ਗਜ਼ਲਾਂ ਦਾ ਬਾਬਾ ਬੋਰਡ ਸੀ ਜੈਤੋ ਦੀ ਧਰਤੀ ਦਾ ਮੇਰੇ ਵੀਰੋ ਮੰਨੀ ਪਰ ਉਧਰਲੇ ਪਾਸੇ ਸ਼ੀਰੇ ਦਾ ਥਾਂਦੇ ਵਾਲਾ ਨਗਰ ਹੈ ਸੇਵਕ ਹੋ ਗਿਆ ਸ਼ੀਰਾ ਹੋ ਗਿਆ ਅੱਜ ਦਾ ਸਟਾਰ ਸੀਪਾ ਹੋ ਗਿਆ ਪਰ ਆ ਦੇਖੋ ਪੁਆਇੰਟ ਕਿਹਦੇ ਖਾਤੇ ਪੁਆਇੰਟ ਜਾਫੀਆਂ ਦੇ ਹਿੱਸੇ ਦੇ ਦਿੱਤਾ ਪੁਆਇੰਟ ਜਾਫੀਆਂ ਦੇ ਕਿਤੇ ਕੌਰੇ ਸਮਾਧ ਵਾਲੇ ਦਾ ਇਸ਼ਾਰਾ ਹੈ ਕਿ ਪੁਆਇੰਟ ਜਾਫੀਆਂ ਦਾ ਕਿ ਵੱਜਣ ਤਾੜੀਆਂ ਜਦੋਂ ਵੀ ਜੀਤੀ ਜੱਫਾ ਲਾਉਂਦਾ ਹੈ ਪਰ ਉਧਰਲੇ ਪਾਸੇ ਰੈਫਰੀ ਦਾ ਫੈਸਲਾ ਅੰਤਮ ਹੈ ਜਿਹੜਾ ਫੈਸਲਾ ਦੇ ਦਿੱਤਾ ਰੈਫਰੀ ਦਾ ਫੈਸਲਾ ਅੰਤਮ ਹੈ ਹਾਂਜੀ ਬਾਈ ਕਮੇਟੀ ਦੇ ਵੱਲੋਂ ਬੇਨਤੀ ਹੈ ਵੀ ਸਾਰੇ ਦੇ ਸਾਰੇ ਰੈਫਰੀ ਗਰਾਊਂਡ 'ਚ ਆ ਜਾਣ ਐਂਡ ਤੇ ਹੈ ਕੰਮ ਰੈਫਰੀ ਦਾ ਫੈਸਲਾ ਅਟਲ ਹੈ ਕਮੇਟੀ ਕਹਿੰਦੀ ਹੈ ਵੀ ਰੈਫਰੀ ਅਸ਼ੋਕ ਪੰਡਿਤ ਜੀ ਤੁਸੀਂ ਵੀ ਗਰਾਊਂਡ 'ਚ ਆ ਜਾਓ ਸ਼ਿੰਗਾਰਾ ਮਹੇਸ਼ਰੀ ਸਟੇਜ ਦੇ ਮੂਹਰਲੇ ਪਾਸੇ ਆ ਜਾਵੇ ਸ਼ਿੰਗਾਰਾ ਮਹੇਸ਼ਵਰੀ ਸਟੇਜ ਦੇ ਮੂਹਰਲੇ ਪਾਸੇ ਆ ਜਾਵੇ ਉਧਰਲੇ ਪਾਸੇ ਪੰਜ ਗ੍ਰਹਿ ਕਲਾਂ ਦੀ ਧਰਤੀ ਦਾ ਇੰਦਰ ਜਿਹਦਾ ਵਿਸ਼ੇਤਰ ਤੇ ਮਾਣ ਸਨਮਾਨ ਹੋਇਆ ਅੱਜ ਇਸ ਮੈਦਾਨ ਦੇ ਵਿੱਚੋਂ ਧੰਨਵਾਦ ਹੈ ਸਾਡਾ ਸਟਾਰ ਹਰਜੀਤ ਕਬੱਡੀ ਕਲੱਬ ਬਾਜੇਖਾਨੇ ਦੇ ਕਲੱਬ ਦੇ ਵਿੱਚੋਂ ਪਹਿਲਾ ਜਾਫੀ ਅਸ਼ੋਕ ਪੰਡਿਤ ਜੀ ਮੋਬਾਈਲ ਦੇ ਉੱਤੇ ਤੁਹਾਡੇ ਨਾਲ ਗੱਲਾਂ ਬਾਤਾਂ ਹੋਣ ਤੁਹਾਡਾ ਫੋਨ ਬੰਦ ਹੈ ਤੁਸੀਂ ਫੋਨ ਬੰਦ ਕਰਕੇ ਕਿੱਥੇ ਬੈਠੇ ਹੋ ਗਰਾਊਂਡ 'ਚ ਆ ਜਾਓ ਅਸ਼ੋਕ ਪੰਡਿਤ ਜੈਤੋ ਵਾਲਾ ਕਲੀ ਵਾਲੇ ਵੀਰ ਨੂੰ ਮੇਰੀ ਬੇਨਤੀ ਹੈ ਵੀ ਕਲੀ ਪਾ ਦਿਓ ਕਿਉਂਕਿ ਰੌਲਾ ਪੈ ਜਾਂਦਾ ਹੈ ਰੌਲਾ ਪੈ ਜਾਂਦਾ ਇੱਧਰ ਕਹਿੰਦੇ ਜਿਹੜੀ ਕਬੱਡੀ ਦਾ ਰੌਲਾ ਸੀ ਉਹ ਕਬੱਡੀ ਜਿਹੜੀ ਦੁਬਾਰਾ ਪੈ ਚੁੱਕੀ ਹੈ ਉੱਧਰ ਕਹਿੰਦੇ ਵਾਹ ਸਵਾਦ ਵਾਲ ਆਵੇਗਾ ਹੁਣ ਜਿਹੜਾ ਪੁਆਇੰਟ ਜੀ ਦੇ ਪਾਸੇ ਗਿਆ ਕਿਉਂਕਿ ਫੈਸਲੇ ਹੁਣ ਹੋਣਗੇ ਕੋੜ ਕਰੋੜੀਏ ਗੀਤੇ ਨੇ ਫੈਸਲਾ ਕਰ ਦਿੱਤਾ
ਕਿ ਪੁਆਇੰਟ ਜਿਹੜਾ ਨਵਜੋਤ ਸ਼ੀਰੇ ਦੇ ਖਾਤੇ ਹੈ, ਸ਼ੀਰਾ ਚੜ੍ਹਦੀ ਹੋਈ ਪ੍ਰੇਸ ਦਾ ਖਿਡਾਰੀ ਹੈ। ਆਪਾਂ ਭਗਤੇ ਭਾਈ ਦੇ ਕਬੱਡੀ ਕੱਪ ਦਾ ਮੇਰੇ ਵੀਰੋ ਉੱਤਮ ਧਾਵੀ ਸ਼ੱਕ ਆ। ਹਰਜੀਤ ਸਿੰਘ ਨਾਮ ਆ ਤੇ ਮੋਠਾਂ ਵਾਲੀ ਪਿੰਡ ਹੈ, ਗੁਰੂ ਰਥਾ ਤੋਂ ਸਾਢੇ ਕੋਲ 4 ਕਿਲੋਮੀਟਰ ਛਿਪਦੇ ਵਾਲੇ ਪਾਸੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ। ਹਰਜੀਤ ਸ਼ੱਕ ਆ ਮੋਠਾਂ ਵਾਲੀ ਪਿੰਡ ਦਾ। ਸ਼ੱਕ ਇਹਨੂੰ ਤਾਂ ਕਹਿੰਦੇ ਆ ਵੀ ਕ੍ਰਿਕਟ ਦੇ ਵਿੱਚ ਛੱਕੇ ਲਾਉਂਦਾ ਸੀ, ਉਸ ਤੋਂ ਬਾਅਦ ਕਬੱਡੀ 'ਚ ਆ ਗਿਆ ਤੇ ਸ਼ੱਕ ਆ ਬਣ ਗਿਆ। ਪਰ ਉੱਧਰ ਪੱਪੂ ਮੱਤੇ ਵਾਲਾ ਜਾਬਾਜ ਜਾਫੀ ਹੈ ਜਿਹੜਾ ਨਹੀਂ ਡੱਕ ਸਕਿਆ, ਤੇ ਮਾਈਕ ਤੇ ਰੋਡਿਆਂ ਵਾਲਾ। ਇੱਧਰ ਕਹਿੰਦੇ ਨੌਜਵਾਨ ਰੋੜੀ ਕਪੂਰੇ ਦਾ ਬਿੱਕਾ ਕਬੱਡੀ ਪਾ ਰਿਹਾ, ਕਦੇ ਤਲਵੰਡੀ ਚੌਧਰੀਆਂ ਦੇ ਬਿੱਕੇ ਦੀ ਗੱਲ ਹੋਈ ਹੈ। ਆਹ ਮੁੰਡਾ ਕਹਿੰਦੇ ਰੋੜੀ ਕਪੂਰਾ ਪਿੰਡ ਹੈ। ਉਹ ਦੇਖੋ 4 ਜਾਸੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ, ਆਹ ਦੇਖੋ ਮੁਕਾਬਲਾ ਸੱਟ ਹੈ, ਪੱਟੀ ਹੋਈ ਖੁੱਚ, ਲੱਗਾ ਹੋਇਆ ਜ਼ੋਰ। ਉੱਧਰ ਕਹਿੰਦੇ ਤਲਵੰਡੀ ਭਾਈ ਵਾਲਾ ਗਗਨ ਨੌਜਵਾਨ ਕਰਦਾ ਹੋਇਆ ਟਰਾਈ, ਐਨ ਪੂਰਾ ਜ਼ੋਰ ਲੱਗਾ ਹੋਇਆ। ਖੇਡ ਮੈਦਾਨ ਦੇ ਵਿੱਚ ਕਰੋੜ ਕਰੋੜ ਦੇ ਗੀਤੇ ਨੇ ਫੈਸਲਾ ਕਰਨਾ ਵੀ ਨੰਬਰ ਰੇਡਰ ਦਾ ਜਾਂ ਨੰਬਰ ਜਾਫੀ ਦਾ। ਲਓ ਐਨ ਸਿਰੇ ਦਾ ਮੈਚ ਖੇਡਿਆ ਜਾ ਰਿਹਾ, ਲਓ ਕੀ ਫੈਸਲਾ ਵੀ ਲੱਗ ਗਿਆ ਜਫਾ ਧਾਵੀ ਗਿਆ ਡੱਕਿਆ। ਉਹ ਚੜ ਗਿਆ ਚਾਹ ਜੀ ਨੇ ਸਾਰਾ ਕੁਝ ਤੱਕਿਆ। ਉਧਰਲੇ ਪਾਸੇ ਕਬੱਡੀ 365.com ਦੇ ਨਾਲ ਦਵਿੰਦਰ ਯੂਐਸਏ ਵਾਲਾ ਜੁੜਿਆ ਬੈਠਾ, ਉਹਨੇ ਫੋਨ ਦੇ ਉੱਤੇ ਸਿੱਧੀਆਂ ਤਾਰਾਂ ਜੋੜੀਆਂ ਰਾਂਝੇ ਦੇ ਨਾਲ, ਔਰ ਰਾਂਝੇ ਨੂੰ ਕਹਿ ਦਿੱਤਾ ਵੀ ਅਗਲੀ ਵਾਰ ਨੂੰ ਚਾਹੇ ਮੋਟਰਸਾਈਕਲ ਰੱਖ ਦੀ ਚਾਹੇ ਫੋਨ ਰੱਖ ਦੀ, ਦੇਵਾਂਗੇ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦੋ ਯਾਰ ਦਵਿੰਦਰ ਯੂਐਸਏ ਵਾਲਾ। ਔਰ ਫੋਨ ਕਰਕੇ ਰਾਂਝੇ ਨੂੰ ਕਹਿੰਦਾ ਭਾਵੇਂ ਮੋਟਰਸਾਈਕਲ ਰੱਖ ਦੇ ਭਾਵੇਂ ਫੋਨ ਰੱਖ ਦੇ, ਇੱਥੇ ਫੁਗਾਰੇ ਵੱਜਣਗੇ। ਉਧਰਲੇ ਪਾਸੇ ਫੁਗਾਰਾ ਵੱਜਿਆ ਕਿਹਦੇ ਖਾਤੇ, ਇਹ ਥਾਂਦੇ ਵਾਲਾ ਦੀ ਟੀਮ ਦੇ ਖਾਤੇ ਫੁਗਾਰਾ ਵੱਜਿਆ। ਉਧਰ ਕਹਿੰਦੇ ਨੌਜਵਾਨ ਰਮਨਾ ਢੋਡੀ ਵਾਲਾ, ਲਓ ਰਮਨ ਢੋਡੀ ਵਾਲਾ ਕਬੱਡੀ ਪਾ ਰਿਹਾ। ਉਧਰ ਕੁਲਦੀਪ ਸਿੰਘ ਜੀ ਢਿੱਲੋਂ ਇਸ ਨਗਰ ਦੇ ਸਰਪੰਚ ਆ, ਉਹਨਾਂ ਦਾ ਇਸ ਟੂਰਨਾਮੈਂਟ ਦੇ ਲਈ ਵੱਡਾ ਯੋਗਦਾਨ ਹੈ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ। ਲਓ ਦੇਖੋ ਥਾਂਦੇ ਵਾਲੇ ਦਾ ਸੀਪਾ, ਆ ਮੁੰਡਾ ਵੀ ਕਹਿੰਦੇ ਅੱਜ ਦੇ ਸਮੇਂ ਦਾ ਐਨ ਸੁਪਰ ਸਟਾਰ ਆ। ਆਓ ਦੇਖੋ ਰੱਖਿਆ ਧੌਣ ਤੇ ਹੱਥ ਟੱਕਰ ਸ਼ੇਰਾਂ ਦੀ ਹੈ, ਪਰ ਨੰਬਰ ਜਿਹੜਾ ਢੋਡੀ ਵਾਲਾ ਰਮਨਾ ਆਪਣੀ ਟੀਮ ਦੇ ਲਈ ਜੋੜ ਚੁੱਕਿਆ। ਜੋਤ ਮੌੜ ਜਿਵੇਂ ਵਾਕਈ ਕਹਿੰਦੇ ਨੇ ਵਾਹ। ਉਧਰਲੇ ਪਾਸੇ ਸ਼ਾਕੇ ਦੀ ਕਬੱਡੀ ਹੈ ਤੇ ਕਹਿੰਦੇ ਨੇ ਵੀ ਰਮਣੇ ਵਾਲਾ, ਰਮਣੇ ਦਾ ਭਰਾ ਕਾਲਾ ਟੁੱਟ ਕੇ ਪੈ ਗਿਆ ਪਰ ਕਾਲੇ ਤੋਂ ਪੁਆਇੰਟ ਸ਼ਾਕਾ ਲੈ ਗਿਆ। ਕੁਲਦੀਪ ਸਿੰਘ ਢਿੱਲੋਂ ਸਾਡੇ ਸ਼੍ਰੋਮਣੀ ਅਕਾਲੀ ਦਲ ਦਿਹਾਤੀ ਕੋਟਕਪੂਰਾ ਦੇ ਪ੍ਰਧਾਨ ਨੇ ਜਿੱਥੇ ਸਰਪੰਚ ਵੀ ਨੇ, ਉਹਨਾਂ ਦਾ ਧੰਨਵਾਦ ਹੈ। ਪਰ ਇਧਰਲੇ ਪਾਸੇ ਮਣੀ ਜੈਤੋ ਵਾਲਾ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ, ਕਿ ਵੱਡੀ ਉਮਰੇ ਨਹੀਂ ਛੋਟੀ ਉਮਰੇ ਵੱਡੀਆਂ ਮੱਲਾਂ ਮਾਰੀਆਂ। ਇੱਕ ਪਾਸੇ ਥਾਂਦੇ ਵਾਲੇ ਦੇ ਗੁਰਦਰਸ਼ਨ ਸਿੰਘ ਦਾ ਪੁੱਤਰ, ਪਰ ਆਹ ਦੇਖੋ ਸ਼ੀਰਾ, ਸ਼ੀਰਾ ਵੱਡ ਖਾਣਾ ਜਾਫੀ ਹੈ, ਇਹਨੂੰ ਕਬਜਿਆਂ ਵਾਲਾ ਹੀ ਕਹਿ ਦਿੰਦੇ ਆ ਵੀ ਕਹਿੰਦੇ ਕਹਾਉਂਦੇ ਬਾਰ ਤੇ ਕਬਜੇ ਪੱਟ ਦਿੰਦਾ, ਇੰਨਾ ਕੁ ਜ਼ੋਰ ਹੈ ਗੱਭਰੂ 'ਚ। ਅੰਕ ਜਿਹੜਾ ਧਾਵੀ ਦੇ ਖਾਤੇ, ਆਹ ਨਵਜੋਤ ਅੱਜ ਦਾ ਸਟਾਰ ਹੈ। ਕਹਿੰਦੇ ਨੇ ਵੀ ਗੰਗਾ ਦੀ ਗੱਲ ਚੱਲਦੀ ਹੈ, ਗੰਗਾ ਕਿਹੜੀ ਗੰਗਾ, ਭਗਤੇ ਭਾਈ ਤੋਂ ਜਦੋਂ ਨਥਾਣੇ ਵੱਲ ਨੂੰ ਜਾਂਦੇ ਆ ਬਠਿੰਡੇ ਵੱਲ ਨੂੰ, ਭਗਤੇ ਭਾਈ ਤੋਂ ਸਾਡੇ ਕੋਲ 12 ਕਿਲੋਮੀਟਰ ਨਹੀਂ 17 ਕਿਲੋਮੀਟਰ ਦੂਰੀ ਤੇ ਨਾਥਪੁਰੇ ਦੇ ਲਾਗੇ ਹੈ ਗਿੱਦੜ ਗੰਗਾ। ਗੰਗਾ ਦੀ ਧਰਤੀ ਦਾ ਗੁਰਲਾਲ ਅੱਜ ਦਾ ਸੁਪਰ ਸਟਾਰ ਹੈ, ਦਰਵੇਸ਼ ਵੀ ਹੈ। ਪਰ ਉਧਰਲੇ ਪਾਸੇ ਜਾਫੀ ਬੜਾ ਕੈਂਡ ਹੈ, ਤੁੰਨ ਕੇ ਰੱਖ ਦਿੱਤਾ ਗਿੱਟਾ ਫੜ ਕੇ, ਅੰਕ ਆਪਣੀ ਟੀਮ ਦੇ ਖਾਤੇ ਜੁੜ ਦਿੱਤਾ। ਰੋਡਿਆਂ ਵਾਲਾ ਪਾਗਲੀ ਕੌਡੀ ਬਾਰੇ ਤੂੰ ਬਾਤ। ਇੱਧਰ ਬਿੱਕਾ ਰੋੜੀ ਕਪੂਰੇ ਵਾਲਾ ਕਬੱਡੀ ਪਾ ਰਿਹਾ, ਗੁਰਲਾਲ ਕਹਿੰਦੇ ਗੰਗਾ ਵਾਲੇ ਨੂੰ ਜੱਫਾ ਲੱਗਿਆ। ਇੱਧਰ ਦੇਖਾਂਗੇ ਹੁਣ ਥਾਂਦੇ ਵਾਲੀ ਦੀ ਟੀਮ ਦਾ ਕਿਹੜਾ ਜਾਫੀ ਜੱਫਾ ਲਾਵੇਗਾ, ਕਿ ਕੌਡੀ ਜਦੋਂ ਯਾਰ ਪਾਉਂਦੇ ਆ ਗੁੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ, ਕਿ ਬਾਜ ਵਾਂਗੂ ਉੱਡ ਜਾਈਦਾ ਚਿੱਤ ਕਰਕੇ ਵੱਡੇ ਖੱਬੀ ਖਾਨ। ਆਓ ਦੇਖੋ ਤਲਵੰਡੀ ਭਾਈ ਵਾਲਾ ਕਹਿੰਦੇ ਗਗਨ ਨੌਜਵਾਨ ਕਰਦਾ ਹੋਇਆ ਟਰਾਈ, ਇਹ ਵੀ ਬੜਾ ਤੇਜ਼ ਹੈ, ਐਨ ਸਿਰੇ ਦਾ ਜੱਫਾ ਲਾਉਂਦਾ ਹੋਇਆ। ਤਲਵੰਡੀ ਭਾਈ ਦੀ ਧਰਤੀ ਦਾ ਗਗਨਾ ਨੌਜਵਾਨ, ਗਗਨੇ ਦੇ ਰਮਨੇ ਦੀ ਜੋੜੀ ਕਹਿੰਦੇ ਬੜੀ ਮਸ਼ਹੂਰ ਹੈ। ਇੱਧਰ ਫਿਰ ਕਬੱਡੀ ਪਾਉਣ ਦੇ ਲਈ ਨੌਜਵਾਨ ਛਾਂਗਾ। ਉਹ ਇੱਧਰਲੇ ਪਾਸੇ ਘਰੂੜੇ, ਜਿਵੇਂ ਕਹਿੰਦੇ ਨੇ ਘਰਾੜੇ ਵੱਜਣ ਲੱਗ ਪਏ, ਭਾਵੇਂ ਪਤਾ ਨਹੀਂ ਕਿੱਧਰਲੇ ਪਾਸੋਂ ਵੱਜਦੇ ਨੇ ਪਰ ਮਾਈਕ ਦੇ ਵਿੱਚ ਘਰਾੜੇ ਵੱਜਦੇ ਨੇ। ਔਰ ਇੱਧਰਲੇ ਪਾਸੇ ਸ਼ੱਕ ਆ, ਸੋ ਕਿਆ ਬਾਤਾਂ ਨੇ। ਉਧਰਲੇ ਪਾਸੇ ਬਾਈ ਜੋਤ ਉਹਨਾਂ ਦਾ ਧੰਨਵਾਦ ਹੈ। ਪਰ ਇੱਧਰਲੇ ਪਾਸੇ ਕਬੱਡੀ ਦੀ ਗੱਲ, ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਸੁਪਰ ਖਿਡਾਰੀ, ਇਹ ਤਾਂ ਢੁੱਡੀ ਪਿੰਡ ਹੈ ਕਿ 5-7 ਖੋਖੇ ਰੇਡ ਤੇ ਨਾਲ ਪੱਗਾਂ ਵਾਲਾ ਠੋਕਦਾ ਲਲਾਰੀ, 5-7 ਖੋਖੇ ਰੇਡ ਤੇ ਨਾਲ ਪੱਗਾਂ ਵਾਲਾ ਮਾਂਝਦਾ ਲਲਾਰੀ। ਅੰਕ ਕਿਹਦੇ ਖਾਤੇ, ਕਰੋੜ ਕਰੋੜ ਦੀ ਧਰਤੀ ਦਾ ਗੀਤਾ। 2004 ਦੇ ਵਿੱਚ ਜਦੋਂ ਇੰਡੋ ਪਾਕ ਗੇਮਾਂ ਹੋਈਆਂ ਪਟਿਆਲੇ ਦੇ ਵਿੱਚ,
उस गेमां दा एक लख रुपये का जिवें कहिंदे ने मान सम्मान प्राप्त करन वाला खिलाड़ी है करोड़ करोड़ की धरती का गीता केवल बोईयां वाले दे लई हेज कबड्डी क्लब दे वल्लों इंग्लैंड दे विच खेडण वाला गीता पर आ गंगा वाला अज दा सुपरस्टार है गुरलाल दी कौडी पर उधरले पासे मत्ते वाला रबड़ा टुट के पैंदा होया पर अंक किहदे खाते गगने दे नहीं गुरलाल दे खाते जुड़िया गुरलाल थांदे वाले दे लई पॉइंट जुड़दा होया कि नचदे पंजाबी डगा ढोलते ने ला के खेडदे ने खेडा जिंद तली ते टका के नचदे पंजाबी डगा ढोलते ने ला के स्वाद आ गया मारदे होए थांदे वाला दी टीम जेतू रही है चलदे मुकाबले दे विचों थांदे वाला दी टीम जिहड़ी जेतू रही है उधर पहला सैमीफाइनल मैच कोर सुखिया ते पंज ग्रही टीमां जल्दी ग्राउंड दे विच आ जाण एन अज दे दिन दा सब तो तगड़ा जिहड़ा मुकाबला है उह शुरू होण जा रिहा है कोर सुखिया ते पंज ग्रही दोनों टीमां जल्दी ग्राउंड दे विच आ जाण जेतू ने घोलीए दे नाल खेडणा इह वी टीम जल्दी जिहड़ी ग्राउंड दे विच पुज्जण दी कृपालता करे थांदे वाला दा मैच घोलीए दे नाल है इस टीम नूं वी बेनती है वी जल्दी ग्राउंड दे विच पुज्जे कोट सुखिया ते पंज ग्रही दोनों टीमां नूं साडी बेनती है दोनों टीमां जल्दी तो जल्दी खेड मैदान दे विच पुज्जण दी कृपालता करन पहला सैमीफाइनल मुकाबला जिहड़ा इन्हां टीमां दे दरमियान खेडिया जाएगा उधर साडे सारे ही प्रबंधक इंद्रजीत सिंह जी प्रधान नाल साडा वीर अंग्रेज है राजू संघा अफरीदी बिट्टू कबड्डी खिडारी रणजीत लैंबर गेजा काला चक्की वाला चीना दीपा गग्गा सीरा कोच काका धरोआ अमना मिस्त्री जीता गोरा नाल साडे कुलदीप सिंह जी ढल्लो सरपंच साहब इन्हां सारे अहुदेदारां दा प्रबंधकां दा सुचेचे तौर ते धन्नवाद करदे आं पंज ग्राई ते कोर सुखिया पंज ग्राई ते कोर सुखिया दी टीम जिहड़ी ग्राउंड दे आऊगी जल्दी दे नाल अज दा इह कबड्डी दा खेड मेला धन धन बाबा हरखादास जी ते धन धन बाबा मोहनदास जी उहनां दी पावन पवित्र धरती है फरीदकोट जिले दीआं गल्लां पूरी दुनिया विच हो रहीआं है उधरले बन्ने बड़ा तगड़ा जिहड़ा मैच खेड प्रेमियों खेडिया जाना है एक बन्ने पंज ग्राई की टीम तो दूसरे बन्ने सनगर की टीम कोट सुखिया कहते गल जिले फरीदकोट बाजे दे हरजीत की चली कि लैणा खिच गया सिकंदर ते अत करा गया पोरच राज होया नहीं महाराजे रणजीत वर्गा लीड़े ला के थापियां मारदे मैं बड़े विखे ते रेडर उठिया नहीं बाजे दे हरजीत वर्गा बर्गर बीजे फिके पै जांदे रोटी मक्की दी होवे नाल साग दे डड्डू खाने दा इत्थे बड़े फड़ी फिरदे ऐ पता लगदा जदों पेचा पैंदा नाल काले नाग दे हाथ तुंबी फड़ के स्टेजां उत्ते चढ़ के दगाणियां दा किंग बणदा बड़े सिंगरां ने कीता हीला सड़क विच कच्च वांगू पै चमकदे ऐ दीदार संधू ते चमकीला कुर्ता पजामा बनाया होवे रूह ना ते ढूई बणदा जीण दी इंडिया च ट्रैक्टर बड़े आ गए 855 ने जीव कढ़ाई आ तूड़ी वाली मशीन दी रंडियाले वालिया मोटरसाइकिल जिन्ने मर्जी चला लो नजारा है नहीं बुलट दे गेर वर्गा असला इत्थे बड़े बाबिया ने रखिया ते दबका है नहीं पिंडराले शेर वर्गा दबका है नहीं पिंडराले शेर वर्गा ते गल वधिया लगी जोरदार ताड़ी मार दिओ ठीक है जी कोई गल नहीं जरूर कराने जी टीम आ लैन दो सुखिया ते पंज ग्रही टीम जल्दी ग्राउंड दे आ जावे गबरा दी थोड़ी आवाज खोल दे नौजवान है पंज ग्रही ते कोट सुखिया दी टीम एन कहिंदे सिरे दा जिहड़ा मुकाबला खेडिया जाऊगा दोवें टीमां इस इलाके दीआं मन्नीआं है श्रोमणी अकाली दल दी सज्जी बांह आपां कह लईए हलका कोटपुरे दे प्रधान सर्कल प्रधान है सरदार कुलदीप सिंह जी ढिल्लो साहब आ मैच जिहड़ा दर्शक वीरो अज दे दिन दा सब तो तगड़ा मैच है दो सब तो वध दावेदार जित दीआं टीमां आमो सामने जिहड़ियां पिणन जा रही हैं बेनती है भी जल्दी टीमां ग्राउंड दे विच आ जाण उधरले बन्ने इंद्रजीत सिंह जी प्रधान ते मेरे वड्डे वीर अंग्रेज सिंह जी नाल बिट्टू पहलवान ते बूटा फरीदी साडे वीर रांझा बराड़ ते नाल लखा सारे भरावां दा धन्नवाद करांगे दविंदर जैलदार फोन दे उपर सीधियां तारां जोड़ी बैठा है बहुत बहुत धन्यवाद है सरदार कुलदीप सिंह जी धालीवाल साहब मेरे गोती है धालीवाल साहब हरनेक सिंह जी धालीवाल साहब बहुत बहुत धन्यवाद है जरूर जी मेरे गोती हो वैसे तुसी मैं तुहाडा वाद ही बोलूंगा बहुत बहुत धन्यवाद है सुबह तो साथ दिता है सरदार हरनेक सिंह जी जरूर जी जरूर जरूर जरूर
ਹੁਣ 13ਵਾਂ ਸਾਲ ਹੋ ਗਿਆ ਜੀ। ਉਹ ਹੁਣ ਵੀ ਧਾਲੀਵਾਲ ਸਾਹਿਬ ਤੁਸੀਂ ਪ੍ਰਧਾਨ ਹੋ, ਤੁਹਾਡੇ ਬੱਚੇ ਹੈ, ਕਿਉਂਕਿ ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ, ਤੁਹਾਡੇ ਤੋਂ ਹੀ ਸਿੱਖਣਾ ਸਾਰਾ ਕੁਛ। 13ਵੇਂ ਸਾਲ 'ਚ ਅਗਲੇ ਸਾਲ ਵੱਡਾ ਕਬੱਡੀ ਦਾ ਕੱਪ ਆਉਣਾ, ਮਾਣੀ ਖੇਡ ਦੇ ਗੁੱਗੂ ਗਿੱਲ ਨੇ ਪੁੱਜਣਾ ਹੈ। ਨਾ ਜਿਹੜੀ ਟੀਮ ਹੈ ਗਰਾਊਂਡ ਦੇ ਵਿੱਚ, ਟੀਮਾਂ ਨੂੰ ਬੇਨਤੀ ਹੈ ਜੀ ਜਲਦੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਪੰਜ ਗਰਾਈ ਦੀ ਟੀਮ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ, ਪੰਜ ਗਰਾਈ ਦੀ ਟੀਮ। ਮੈਚ ਜਿਹੜਾ ਦਰਸ਼ਕ ਵੀਰੋ ਐਨ ਸਾਰ ਹੋ ਕੇ ਦੇਖਣ ਵਾਲਾ ਮੈਚ ਹੈ, ਅੱਜ ਦੇ ਦਿਨ ਦਾ ਜੇ ਫਾਈਨਲ ਕਹਿ ਦਈਏ ਤਾਂ ਕੋਈ ਅੱਤ ਕਥਨੀ ਨਹੀਂ, ਕੋਈ ਡਿਫੀਕਲਟ ਵਰਡ ਨਹੀਂ, ਅੱਜ ਦੇ ਦਿਨ ਦਾ ਸਭ ਤੋਂ ਤਕੜਾ ਮੈਚ ਹੈ। ਦਰਸ਼ਕ ਵੀ ਕਿਆਸ ਰਾਈਆਂ ਲਾ ਰਹੇ ਆ, ਅੰਦਾਜ਼ੇ ਲਾ ਰਹੇ ਆ, ਕੋਈ ਕਹਿੰਦਾ ਜੰਗੀ ਵਾਲੇ ਵਾਲਾ ਕਹਿੰਦੇ ਕੋਟ ਸੁਖੀਏ 'ਚ ਖੇਡ ਰਿਹਾ, ਕੋਈ ਕਹਿੰਦਾ ਡੱਗੋ ਰਮਾਣੇ ਵਾਲਾ ਸੇਵਕ ਖੇਡ ਰਿਹਾ, ਪਰ ਉੱਧਰ ਕਹਿੰਦੇ ਕਾਲਾ ਬੈਰੋਗੇ ਵਾਲਾ ਵੀ ਖੇਡ ਰਿਹਾ। ਐਨ ਕਬੱਡੀ ਜਗਤ ਦੇ ਸੁਪਰ ਸਟਾਰਾਂ ਦੀ ਜਿਹੜੀ ਟੱਕਰ ਹੈ ਉਹ ਇਸ ਮੈਚ ਦੇ ਵਿੱਚ ਦੇਖਣ ਨੂੰ ਮਿਲਣੀ ਹੈ। ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਪ੍ਰਧਾਨ ਸਾਹਿਬ ਜੀ ਉਧਰ ਤਾਰ ਬਰਾੜ ਬਾਬੇ ਕਾ ਗੋਲੂ ਜਿੰਨੇ ਵੀ ਪੁਆਇੰਟ ਲਵੇਗਾ ਹਰ ਪੁਆਇੰਟ ਦੇ 200। ਉਧਰਲੇ ਬੰਨੇ ਪੋਪਾ ਫੌਜੀ ਜੀ ਆਖਦੇ ਵੀ ਬਰਾੜ ਨੂੰ ਜਿੰਨੇ ਵੀ ਜੱਫੇ ਲੱਗਣਗੇ ਉਹਨੇ ਸਾਡੇ ਵੱਲੋਂ 500-500 ਦਿੱਤੇ ਜਾਣਗੇ। ਔਰ ਜੰਗੀਰ ਵਪਾਰੀ ਦਾ ਪੋਤਰਾ ਹੈ ਪੋਪਾ ਫੌਜੀ, ਜਿਹਦੇ ਵੱਲੋਂ 500-500 ਰੁਪਇਆ ਹੋਵੇਗਾ ਬਰਾੜ ਦੀ ਹਰ ਇੱਕ ਕਬੱਡੀ ਤੇ। ਆ ਗਈ ਹੈ ਜੀ ਪੰਜ ਗਰਾਈ ਦੀ ਟੀਮ, ਪੰਜ ਗਰਾਈ ਵਰਸਜ ਕੋਟ ਸੁਖੀਆ, ਦੋ ਟੀਮਾਂ ਦੇ ਦਰਮਿਆਨ ਅਲੈਵੀ ਰੋਡਿਆਂ ਵਾਲਿਆ ਸਿਰੇ ਦਾ ਮੈਚ ਖੇਡਿਆ ਜਾਣਾ ਹੈ। ਦੋਨੋਂ ਟੀਮਾਂ ਸੈਂਟਰ ਲਾਈਨ ਤੇ ਆ ਜਾਓ ਜੀ, ਸੌਂਹ ਪਾਉਣੀ ਹੈ ਦੋਨੋਂ ਟੀਮਾਂ, ਦੋਵੇਂ ਟੀਮਾਂ ਜਿਹੜੀਆਂ ਸੌਂਹ ਖਾ ਲੈਣ। ਆ ਜਾਓ ਜੀ ਦੋਨੋਂ ਟੀਮਾਂ ਦੇ ਖਿਡਾਰੀ ਸੈਂਟਰ ਲਾਈਨ ਤੇ, ਦੋਨੋਂ ਟੀਮਾਂ ਜਲਦੀ। ਉਧਰ ਬੇਨਤੀ ਹੈ ਵੀ ਦਵਿੰਦਰ ਜੈਲਦਾਰ ਨੂੰ, ਦਵਿੰਦਰ ਜੈਲਦਾਰ ਦੀ ਤਰਫੋਂ ਕਹਿੰਦੇ ਅਗਲੇ ਸਾਲ ਦੇ ਟੂਰਨਾਮੈਂਟ ਤੇ ਭਾਵੇਂ ਮੋਟਰਸਾਈਕਲ ਭਾਵੇਂ ਟਰੈਕਟਰ ਜੋ ਵੀ ਸਾਡੇ ਵੀਰ ਕਹਿਣਗੇ ਉਹ ਪ੍ਰਾਈਜ਼ ਉਹਨਾਂ ਦੀ ਤਰਫੋਂ ਦਿੱਤਾ ਜਾਣਾ। ਉਹ ਮੈਚ ਐਨ ਸਿਰੇ ਦਾ, ਸਾਨਾਂ ਦੇ ਭੇੜ ਜਿਹੜੇ ਸ਼ੁਰੂ ਹੋਣ ਜਾ ਰਹੇ ਆ, ਐਨ ਕਹਿੰਦੇ ਸਿਰੇ ਦੀਆਂ ਟੱਕਰਾਂ ਕਬੱਡੀ ਦੇ ਗਰਾਊਂਡ ਵਿੱਚ ਹੋਣਗੀਆਂ। ਉਧਰਲੇ ਬੰਨੇ ਲੈਂਬਰ ਸਾਡਾ ਵੀਰ ਕਮੇਟੀ ਮੈਂਬਰ ਹੈ ਤੇ ਨਾਲ ਗੇਜਾ ਬਰਾੜ ਜੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੱਕ ਮਿੰਟ ਜੀ, ਤੁਹਾਡੇ ਪਿੰਡ ਦਾ ਕੋਈ ਰੈਫਰੀ ਨਹੀਂ, ਆਪਾਂ ਸੌਂਹ ਪਵਾ ਕੇ ਐਨ ਸਿਰੇ ਦਾ ਮੈਚ ਕਰਾਉਣਾ, ਬੇਫਿਕਰ ਹੋ ਜਾਓ। ਮਜਾਕੀ ਮੱਲ ਸਿੰਘ ਦੀ ਧਰਤੀ ਦਾ ਕੌਰ ਸਿੰਘ, ਮਜਾਕੀ ਮੱਲ ਸਿੰਘ ਦੀ ਧਰਤੀ ਦਾ ਕੌਰ ਸਿੰਘ ਗੀਤਾ ਕੋਟਕਰੋੜ ਦਾ, ਲੰਗੇਣ ਦਾ ਗੁਰਜੀਤ, ਅਸ਼ੋਕ ਪੰਡਿਤ ਜੱਤ ਵਾਲਾ। ਸੋ ਜਿਵੇਂ ਕਹਿੰਦੇ ਨੇ ਵੀ ਨਾਲ ਉਹਨਾਂ ਦੇ ਹੋਵੇ ਮੰਦਰ ਫਿੱਡਿਆਂ ਵਾਲਾ, ਯਾਨੀ ਸਾਰੇ ਦੇ ਸਾਰੇ ਰੈਫਰੀ ਗਰਾਊਂਡ 'ਚ ਹੋਣੇ ਚਾਹੀਦੇ ਹੈ, ਇੱਕ ਵੀ ਰੈਫਰੀ ਬਾਹਰ ਨਹੀਂ ਹੋਣਾ ਚਾਹੀਦਾ, ਬਾਅਦ 'ਚ ਨਾ ਕਿਉਂ ਕਿ ਕੁਝ ਹੋਰ ਹੀ ਰੌਲਾ ਪੈ ਗਿਆ। ਉਧਰਲੇ ਬੰਨੇ ਦੋਵੇਂ ਟੀਮਾਂ ਟਾਪ ਦੀਆਂ ਲੈ ਵੀ, ਅਮਰੂ ਜੁਨੇਦਪੁਰੀਆ ਦੁਨੀਆਂ ਦਾ ਚੀੜੇ ਤੌਰ ਤੇ ਜਾਣਿਆ ਜਾਂਦਾ ਜਾਫੀ ਹੈ, ਨਾਲ ਕਹਿੰਦੇ ਨੌਜਵਾਨ। ਉਧਰਲੇ ਬੰਨੇ ਬਾਜਾ ਮੱਲਣ ਵਾਲਾ ਵੀ ਦੁਨੀਆਂ ਦਾ ਮਸ਼ਹੂਰ ਜਾਫੀ ਹੈ ਤੇ ਜੰਬੋ ਜੱਟ ਵੀ ਪੁੱਜ ਗਿਆ ਕਬੱਡੀ ਦੇ ਗਰਾਊਂਡ ਦੇ 'ਚ ਤੇ ਨਾਲ ਨਜ਼ਾਰਾ ਵੱਖਰਾ ਹੋਊਗਾ। ਦੋਵੇਂ ਟੀਮਾਂ ਕਹਿੰਦੇ ਇਸ ਇਲਾਕੇ ਦੀਆਂ ਮੰਨੀਆਂ ਪਰਵਾਨੀਆਂ। ਸੌਂਹ ਖਾਣ ਦੇ ਲਈ ਦੋਨੋਂ ਟੀਮਾਂ ਦੇ ਸੀਨੀਅਰ ਖਿਡਾਰੀ ਸੈਂਟਰ ਲਾਈਨ ਤੇ ਆ ਜਾਣ, ਬੇਨਤੀ ਹੈ ਜੀ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ, ਸੈਂਟਰ ਲਾਈਨ ਤੇ ਆ ਜਾਣ ਦੋਨੋਂ ਟੀਮਾਂ, ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿਉਂਕਿ ਦਰਸ਼ਕ ਬੜੀ ਬੇਸਬਰੀ ਦੇ ਨਾਲ ਇਸ ਮੈਚ ਦਾ ਜਿਹੜਾ ਇੰਤਜ਼ਾਰ ਕਰ ਰਹੇ ਹੈ। ਬੇਨਤੀ ਹੈ ਜੀ ਦੋਨੋਂ ਟੀਮਾਂ ਨੂੰ ਨਿੰਮੇ ਭੇਜ ਦਿਓ ਆਪਣੀ ਟੀਮ ਦੇ ਖਿਡਾਰੀ, ਨਾਲ ਹੀ ਬਾਜੇ ਨੂੰ ਬੇਨਤੀ ਹੈ ਪੰਜ ਗਰਾਈ ਵਾਲੇ ਜੰਬੂ ਨੇ ਉਹ ਵੀ ਆ ਕੇ ਸੈਂਟਰ ਲਾਈਨ ਤੇ ਸੌਂਹ ਖਾਣ ਦੀ ਕਿਰਪਾਲਤਾ ਕਰਨ ਕਿਉਂਕਿ ਮੈਚ ਐਨ ਸਿਰੇ ਦਾ, ਦੋਨੋਂ ਟੀਮਾਂ ਇਸ ਏਰੀਏ ਦੀਆਂ ਮੰਨੀਆਂ ਪ੍ਰਮੰਨੀਆਂ ਟੀਮਾਂ, ਅਨੇਕਾਂ ਟੂਰਨਾਮੈਂਟਾਂ ਦੀਆਂ ਜੇਤੂ ਹੈ, ਹੁਣ ਕਹਿੰਦੇ ਸਾਨਾਂ ਦਾ ਭੇੜ ਜਿਹੜਾ ਸ਼ੁਰੂ ਹੋਣ ਜਾ ਰਿਹਾ। ਇੱਧਰ ਸਾਡੇ ਰੈਫਰੀ ਸਾਹਿਬ ਸੁਖਮੰਦਰ ਫਿੱਡੇ, ਉਹਨਾਂ ਦੀ ਐਨਕ ਡਿੱਗ ਪਈ ਹੈ, ਜੇ ਕਿਸੇ ਵੀਰ ਨੂੰ ਮਿਲੇ ਉਹ ਗਰਾਊਂਡ ਦੇ ਵਿੱਚ ਜ਼ਰੂਰ ਪਹੁੰਚਦੀ ਕਰ ਦੇਣ, ਸੁਖਮੰਦਰ ਫਿੱਡੇ ਉਹਨਾਂ ਦੀ ਐਨਕ ਡਿੱਗ ਪਈ ਹੈ। ਸਰਦਾਰ ਸੁਖਦੇਵ ਸਿੰਘ ਜੀ ਫੌਜੀ ਸਾਹਿਬ ਉਹ ਖੇਡ ਮੈਦਾਨ ਦੇ ਵਿੱਚ ਪੁੱਜੇ ਹਨ, ਆਸਟ੍ਰੇਲੀਆ ਵਾਲੇ ਦੀਪ ਦੇ ਫਾਦਰ ਸਰਦਾਰ ਸੁਖਦੇਵ ਸਿੰਘ ਜੀ ਫੌਜੀ ਸਾਹਿਬ, ਨਾਲ ਦੇਵ ਸਿੰਘ ਜੀ ਠੇਕੇਦਾਰ ਸਾਹਿਬ, ਉਹ ਵੀ ਗਰਾਊਂਡ ਦੇ 'ਚ ਆ ਜਾਣਾ ਤੇ ਦੋਵਾਂ ਟੀਮਾਂ ਨੂੰ ਮਾਈਕ ਦੇ ਉੱਪਰ ਜਿਹੜੀ ਸੌਂਹ ਖਵਾਈ ਜਾਊਗੀ। ਕੁਲਦੀਪ ਸਿੰਘ ਜੀ ਢਿੱਲੋਂ ਸਾਹਿਬ ਇਸ ਨਗਰ ਦੀ ਬੜੀ ਹਰਮਨ ਪਿਆਰੀ ਸ਼ਖਸੀਅਤ ਹੈ। ਗੋਲ
ਆ ਲਓ ਜੀ ਆ ਗੁਰਜੀਤ ਸਿੰਘ ਜੀ ਖਾਲਸਾ ਕਬੱਡੀ ਦੇ ਇੰਟਰਨੈਸ਼ਨਲ ਪਲੇਅਰ ਹੈ ਤੇ ਉਹ ਅਸੀਂ ਸੌਂਪਣਾ ਸਾਡਾ ਮੈਚ ਲੱਗੂਗਾ ਕੋਈ ਸਾਡਾ ਕੋਈ ਸਾਂਝਾ ਕਾ ਮੈਚ ਵੇਖ ਲਓ ਜੇ ਤੁਹਾਨੂੰ ਲੱਗਿਆ ਘੱਟ ਕੋਈ ਚੱਲ ਪਰ ਮੈਚ ਲੱਗੂ ਜੇ ਲੱਗਿਆ ਜ਼ਰੂਰ ਕਰੋ ਕੋਈ ਚੱਲ ਮੈਚ ਲੱਗੂਗਾ ਉਧਰਲੇ ਪਾਸੇ 1180 ਬੁੱਟਰ ਸਾਹਿਬ ਜੀ ਇੱਕ ਮਿੰਟ ਵੇਟ ਕਰੋ ਸੌਣ ਲੱਗੇ ਸਾਡਾ ਮੈਚ ਲੱਗੂਗਾ ਲਓ ਜੀ ਕਿਸੇ ਕਿਸਮ ਦਾ ਕੋਈ ਮੈਚ ਸਾਂਝਾ ਨਹੀਂ ਇੱਕ ਜ਼ੋਰਦਾਰ ਤਾੜੀ ਮਾਰ ਦਿਓ ਐਨ ਸਿਰੇ ਦਾ ਮੈਚ ਸਿਰੇ ਦਾ ਸਿਰੇ ਦਾ ਜਿਹੜਾ ਮੈਚ ਖੇਡਿਆ ਜਾਊਗਾ ਮੇਰੇ ਵੀਰੇ ਕਿ ਮੈਚ ਹੋਣਗੇ ਟਿਕਾਣੇ ਦਾ ਟਾਉਣਗੇ ਪਤਾ ਲੱਗ ਜੂ ਕਿੰਨਾ ਕਿ ਡੂੰਘਾ ਪਾਣੀ